ਹੈਲੋ एवरीवन ਵੈਲਕਮ ਟੂ ਸਟਡੀ ਸ਼ੌਕਟ ਹੇਅਰ ਸਟਾਈਲ ਬਿਕਮਸ ਈਜ਼ੀਅਰ। ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਜਿਸ ਦੇ ਵਿੱਚ ਆਪਾਂ ਇਨਫੋਰਮੇਸ਼ਨ ਜਿਹੜੀ ਡਿਸਕਸ ਕਰਾਂਗੇ ਕਿ ਜਿਹੜੇ ਐਗਜ਼ਾਮਸ ਦੇ ਰਿਜ਼ਲਟ ਆਉਂਦੇ ਆ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦੇ ਰਿਜ਼ਲਟ ਦੇ ਨੀਚੇ ਲਿਖਿਆ ਹੁੰਦਾ ਹੈ RLR, RLF, RLL ਤਾਂ ਹੋਰ ਵੀ ਬਹੁਤ ਸਾਰੇ ਐਬਰੀਵੇਸ਼ਨਸ ਲਿਖੇ ਹੁੰਦੇ ਨੇ। ਤੇ ਉਹ ਸਾਰੀਆਂ ਐਬਰੀਵੇਸ਼ਨਸ ਦਾ ਕੀ ਮਤਲਬ ਹੈ, ਕਿਵੇਂ ਆਪਾਂ ਉਹਨਾਂ ਨੂੰ ਕਲੀਅਰ ਕਰ ਸਕਦੇ ਹਾਂ, ਕਿਉਂਕਿ ਬੱਚੇ ਇਹਨਾਂ ਨੂੰ ਲੈ ਕੇ ਬਹੁਤ ਟੈਨਸ਼ਨ ਦੇ ਵਿੱਚ ਆ ਜਾਂਦੇ ਆ ਕਿ ਪਤਾ ਨਹੀਂ ਸਾਡਾ ਰਿਜ਼ਲਟ ਜਿਹੜਾ ਹੈਗਾ ਉਹ ਕਿਵੇਂ ਹੈ, ਕਲੀਅਰ ਹੈ ਕਿ ਨਹੀਂ ਕਲੀਅਰ, ਸਾਡੇ ਦੁਬਾਰਾ ਪੇਪਰ ਹੋਣਗੇ ਕਿ ਨਹੀਂ ਹੋਣਗੇ। ਤਾਂ ਸਾਰੀ ਚੀਜ਼ ਜਿਹੜੀ ਆ ਉਹ ਇੱਥੇ ਇਸ ਵੀਡੀਓ ਦੇ ਵਿੱਚ ਮੈਂ ਕਲੀਅਰ ਕਰਨ ਲੱਗੀ ਹਾਂ। ਤੇ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ, ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਸੁਣੋਗੇ ਤਾਂ ਤੁਹਾਡੇ ਸਾਰੇ ਡਾਊਟਸ ਜਿਹੜੇ ਇੱਥੇ ਕਲੀਅਰ ਹੋ ਜਾਣਗੇ। ਵਰਨਾ ਫਿਰ ਜਿਹੜੇ ਹੈਗੇ ਤੁਹਾਡੇ ਛੋਟੇ ਛੋਟੇ ਡਾਊਟ ਤੁਹਾਡੇ ਮਾਈਂਡ ਦੇ ਵਿੱਚ ਉਹ ਬਣੇ ਰਹਿੰਦੇ ਨੇ। ਬਹੁਤ ਸਾਰੇ ਕਮੈਂਟਸ ਆ ਰਹੇ ਸੀ, ਬਹੁਤ ਸਾਰੇ ਕਮੈਂਟਸ ਦੇ ਵਿੱਚ ਬੱਚਿਆਂ ਦੇ ਡਾਊਟਸ ਬਣੇ ਹੋਏ ਸੀਗੇ ਕੀ ਹੋਏਗਾ, RLF ਦਾ ਮਤਲਬ ਕੀ ਹੈ, ਕਿਵੇਂ ਸਾਡੇ ਪੇਪਰ ਦੁਬਾਰਾ ਹੋਣਗੇ ਜਾਂ ਨਹੀਂ ਹੋਣਗੇ, ਜਾਂ ਰੋਲ ਨੰਬਰ ਡਾਊਨਲੋਡ ਨਹੀਂ ਹੋ ਪਾ ਰਿਹਾ ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਪੇਪਰ ਦੁਬਾਰਾ ਹੋਣਗੇ ਜਾਂ ਨਹੀਂ ਹੋਣਗੇ, ਆਪਣਾ ਰਿਜ਼ਲਟ ਕਿਵੇਂ ਲੈਣ, ਕਿੱਥੋਂ ਲੈਣ। ਤਾਂ ਸਾਰਾ ਕੁਝ ਜਿਹੜਾ ਹੈਗਾ ਆਪਾਂ ਇਸ ਪੂਰੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਪੂਰੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਇਸਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਲੇਟੈਸਟ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਹੁਣ ਤੁਸੀਂ ਮੈਨੂੰ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਮੇਲ ਆਈਡੀ ਤੁਹਾਨੂੰ ਮੇਰੇ ਚੈਨਲ ਤੋਂ ਅਬਾਊਟ ਸੈਕਸ਼ਨ ਦੇ ਵਿੱਚ ਜਾ ਕੇ ਮਿਲ ਸਕਦੀ ਹੈ। ਸ਼ੁਰੂ ਕਰਦੇ ਹਾਂ ਵੀਡੀਓ ਨੂੰ, ਕਿਸ ਤਰ੍ਹਾਂ ਆਪਾਂ ਕਲੀਅਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਅਗਰ ਤੁਹਾਡੇ ਰਿਜ਼ਲਟ ਦੇ ਵਿੱਚ ਲਿਖਿਆ ਹੁੰਦਾ ਹੈ ਇਹ ਐਬਰੀਵੇਸ਼ਨਸ, ਇਹਨਾਂ ਦਾ ਮੀਨਿੰਗ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਕਿਸੇ ਵੀ ਯੂਨੀਵਰਸਿਟੀ ਦੇ ਬਾਰੇ ਗੱਲ ਚੱਲ ਰਹੀ, ਸਾਰੀ ਯੂਨੀਵਰਸਿਟੀ ਦੇ ਵਿੱਚ ਪ੍ਰੋਸੀਜਰ ਜਿਹੜਾ ਉਹ ਸੇਮ ਹੀ ਹੁੰਦਾ ਹੈ। ਤਾਂ ਇਹਨਾਂ ਦਾ ਮੀਨਿੰਗ ਮੈਂ ਵੀ ਤੁਹਾਨੂੰ ਦੱਸ ਦਿੰਦੀ ਹਾਂ। ਬਾਕੀ ਜਦ ਤੁਹਾਡਾ ਰਿਜ਼ਲਟ ਆਉਂਦਾ ਹੈ ਤਾਂ ਉੱਤੇ ਨੀਚੇ ਇੱਕ ਜਨਰਲ ਐਬਰੀਵੇਸ਼ਨ ਕਰਕੇ ਇੱਕ ਲਿਸਟ ਬਣੀ ਹੁੰਦੀ ਹੈ, ਉੱਥੇ ਸਾਰੀ ਡਿਟੇਲ ਦੇ ਵਿੱਚ ਦੱਸਿਆ ਹੁੰਦਾ ਕਿ ਕਿਸ ਚੀਜ਼ ਦਾ ਮੀਨਿੰਗ, ਕਿਹੜੇ ਵਰਡ ਦਾ ਮੀਨਿੰਗ ਕੀ ਹੈਗਾ। ਬਾਕੀ ਅਗਰ ਤੁਹਾਡੇ ਰਿਜ਼ਲਟ ਦੇ ਵਿੱਚ RLR ਲਿਖਿਆ ਹੋਇਆ ਫਸਟ ਵਾਲਾ ਦੀ ਆਪਾਂ ਗੱਲ ਕਰੀਏ ਤਾਂ ਇਸਦਾ ਮਤਲਬ ਹੁੰਦਾ ਕਿ ਰਿਜ਼ਲਟ ਲੇਟਰ ਔਨ ਡਿਊ ਟੂ ਨੋਨ ਕੰਫਰਮੇਸ਼ਨ ਆਫ ਐਲੀਜੀਬਿਲਿਟੀ ਬਾਈ ਰਜਿਸਟ੍ਰੇਸ਼ਨ। ਦੈਟ ਮੀਨਸ ਤੁਹਾਡੇ ਰਜਿਸਟ੍ਰੇਸ਼ਨ ਦੇ ਵਿੱਚ ਕੁਝ ਪ੍ਰੋਬਲਮ ਹੈਗੀ ਹੈ, ਤਾਂ ਕਰਕੇ ਤੁਹਾਡਾ ਜਿਹੜਾ ਰਿਜ਼ਲਟ ਹੈਗਾ ਉਹ ਬਾਅਦ ਦੇ ਵਿੱਚ ਡਿਕਲੇਅਰ ਕੀਤਾ ਜਾਏਗਾ, ਹੋਲਡ ਕਰਕੇ ਰੱਖਿਆ ਹੋਇਆ। ਇਸ ਤੋਂ ਇਲਾਵਾ ਜਿਹੜਾ ਦੂਸਰਾ ਹੈਗਾ ਕਿ RLF ਲਿਖਿਆ ਹੁੰਦਾ ਹੈਗਾ ਤੁਹਾਡੇ ਰਿਜ਼ਲਟ ਦੇ ਨੀਚੇ, ਤਾਂ RLF ਦਾ ਮਤਲਬ ਇਹ ਹੁੰਦਾ ਕਿ ਤੁਹਾਡੀ ਫੀਸ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਫੀਸ ਜਿਹੜੀ ਹੈ ਉੱਥੇ ਕਲੀਅਰ ਨਹੀਂ ਹੋ ਪਾਈ, ਤਾਂ ਕਰਕੇ ਤੁਹਾਡੇ ਉੱਤੇ RLF ਲਿਖਿਆ ਹੋਇਆ। ਸੋ ਇਸਦਾ ਮਤਲਬ ਹੁੰਦਾ ਰਿਜ਼ਲਟ ਲੇਟਰ ਔਨ ਡਿਊ ਟੂ ਨੋਨ ਐਡਜਸਟਮੈਂਟ ਆਫ ਫੀ ਅਕਾਊਂਟ। ਤਾਂ ਕਿਤੇ ਨਾ ਕਿਤੇ ਤੁਹਾਡੇ RLF ਲਿਖ ਕੇ ਨਾਲ ਤੁਹਾਨੂੰ ਫੀ ਦੇ ਜਿਹੜੀ ਅਮਾਊਂਟ ਹੈ ਉਹ ਵੀ ਲਿਖੀ ਆਏਗੀ, ਤਾਂ ਫੀ ਅਕਾਊਂਟ ਦੇ ਵਿੱਚ ਜਿਹੜੀ ਐਡਜਸਟਮੈਂਟ ਨਾ ਹੋਣ ਕਰਕੇ ਜਿਹੜਾ ਇਹ ਤੁਹਾਡਾ ਰਿਜ਼ਲਟ ਜਿਹੜਾ ਹੋਲਡ ਕੀਤਾ ਹੁੰਦਾ। ਬਾਕੀ ਕਈਆਂ ਦੇ RLL ਵੀ ਲਿਖਿਆ ਹੁੰਦਾ, ਤਾਂ ਇਸਦਾ ਮਤਲਬ ਇਹ ਹੁੰਦਾ ਕਿ ਇਸ ਤੋਂ ਜਿਹੜੇ ਵੀ ਸਮੈਸਟਰ ਦੇ ਰਿਜ਼ਲਟ ਦੇ ਨੀਚੇ RLL ਲਿਖਿਆ ਹੋਇਆ, ਇਸ ਤੋਂ ਪਹਿਲਾਂ ਵਾਲੇ ਜਿਹੜੇ ਵੀ ਲੋਅਰ ਜਿਹੜੇ ਹੈਗੇ ਤੁਹਾਡੇ ਸਮੈਸਟਰਸ ਨੇਗੇ ਪੇਪਰ ਹੋਏ ਆ, ਉਹਨਾਂ ਦਾ ਅਗਰ ਰਿਜ਼ਲਟ ਜਿਹੜਾ ਕਲੀਅਰ ਨਾ ਹੋਵੇ, ਡਿਕਲੇਅਰ ਨਾ ਹੋਇਆ ਹੋਵੇ, ਤਾਂ ਫਿਰ ਇਹ ਵਾਲੇ ਜਿਹੜਾ ਸਮੈਸਟਰ ਹੋਏਗਾ ਤੁਹਾਡਾ, ਉਹਦਾ ਜਿਹੜਾ ਰਿਜ਼ਲਟ ਹੈ ਉਹ ਰੋਕ ਲਿਆ ਜਾਂਦਾ ਹੈ। ਸੋ RLL ਦਾ ਮਤਲਬ ਹੋ ਜਾਂਦਾ ਹੈ ਰਿਜ਼ਲਟ ਲੇਟਰ ਔਨ ਫॉर ਵਾਂਟ ਆਫ ਡਿਕਲੇਰੇਸ਼ਨ ਆਫ ਰਿਜ਼ਲਟ ਆਫ ਲੋਅਰ ਐਗਜ਼ਾਮੀਨੇਸ਼ਨ। ਤਾਂ ਜਿਸ ਸਮੈਸਟਰ 'ਚ ਇਹ ਲਿਖਿਆ ਹੋਇਆ ਉਸ ਤੋਂ ਪਹਿਲਾਂ ਵਾਲੇ ਜਿੰਨੇ ਉਸ ਤੋਂ ਪਹਿਲਾਂ ਸਮੈਸਟਰਸ ਹੋ ਚੁੱਕੇ ਆ, ਉਹਨਾਂ ਦੇ ਰਿਜ਼ਲਟ ਡਿਕਲੇਅਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਉਹ ਕਲੀਅਰ ਹੋਏਗੀ ਤਾਂ ਫਿਰ ਇਹ ਵੀ ਕਲੀਅਰ ਹੋ ਜਾਏਗੀ। ਤਾਂ RLL, RLF ਤੇ RLR ਇਹ ਇਹਨਾਂ ਦੇ ਮੀਨਿੰਗ ਹੈਗੇ ਆ। ਤਾਂ ਮੀਨਿੰਗ ਤਾਂ ਤੁਹਾਨੂੰ ਕਲੀਅਰ ਹੋ ਗਏ ਹੋਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਲੀਅਰ ਕਿੱਦਾਂ ਕਰਵਾਇਆ ਜਾਵੇ, ਕਿ ਇਹਨਾਂ ਨੂੰ ਆਪਣੇ ਜਿਹੜਾ DMC ਉਹ 'ਚੋਂ ਕਿਵੇਂ ਨਿਕਲਵਾਇਆ ਜਾਵੇ। ਤਾਂ ਕੀ ਕੀਤਾ ਜਾ ਸਕਦਾ ਹੈ? ਪਹਿਲੀ ਗੱਲ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀ ਤੁਹਾਡੀ ਪ੍ਰੋਬਲਮ ਆਈ ਹੈਗੀ ਆ, ਚਾਹੇ ਰਜਿਸਟ੍ਰੇਸ਼ਨ, ਚਾਹੇ ਜਾਂ ਫੀ ਅਕਾਊਂਟ ਦੇ ਵਿੱਚ ਹੈਗੀ ਹੈ, ਜਾਂ ਤੁਹਾਡੇ ਪਹਿਲਾਂ ਕਿਸੇ ਸਮੈਸਟਰ ਦੇ ਰਿਜ਼ਲਟ ਦੇ ਨੂੰ ਡਿਕਲੇਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਈ ਹੋਈ ਹੈ, ਤਾਂ ਯੂਨੀਵਰਸਿਟੀ ਜਾ ਕੇ ਕਲੀਅਰ ਹੋਣਗੇ। ਤਾਂ ਕਿਵੇਂ ਜਾਵਾਂਗੇ, ਕਿੱਥੇ ਜਾਣਾ, ਕੀ ਕੁਝ ਲੈ ਕੇ ਜਾਣਾ ਹੈਗਾ। ਤਾਂ ਤੁਸੀਂ ਯੂਨੀਵਰਸਿਟੀ ਜਾਣਾ, ਜਿਹੜੀ ਵੀ ਯੂਨੀਵਰਸਿਟੀ ਤੁਸੀਂ ਪੜ੍ਹਦੇ ਹੋ, ਚਾਹੇ ਪੰਜਾਬ ਯੂਨੀਵਰਸਿਟੀ, ਚਾਹੇ ਪੰਜਾਬੀ ਯੂਨੀਵਰਸਿਟੀ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਤੁਸੀਂ ਜਿਵੇਂ ਯੂਨੀਵਰਸਿਟੀ ਓਪਨ ਹੁੰਦੀ ਹੈ ਸੁਬਾਹ ਉੱਥੇ ਜਾਓ। ਨਾਲ ਕੀ ਲੈ ਕੇ ਜਾਣਾ ਤੁਹਾਨੂੰ ਆਪਣੀ ਫਾਈਲ ਦੇ ਵਿੱਚ, ਤੁਸੀਂ ਆਪਣਾ ਰੋਲ ਨੰਬਰ ਲੈ ਕੇ ਜਾ ਸਕਦੇ ਹੋ, ਜਿਹੜੇ ਸਮੈਸਟਰ ਦਾ ਤੁਹਾਨੂੰ ਕਲੀਅਰ ਕਰਵਾਉਣਾ ਹੈ। ਰੋਲ ਨੰਬਰਸ ਲੈ ਕੇ ਜਾਓ, ਆਪਣੇ ਸਾਰੇ DMC ਲੈ ਕੇ ਜਾਓ। ਇਸ ਤੋਂ ਪਹਿਲਾਂ ਜਿਵੇਂ ਮੰਨ ਲਓ ਤੁਹਾਡਾ 4th ਸਮੈਸਟਰ ਦੀ ਗੱਲ ਹੈਗੀ ਹੈ, ਤਾਂ ਉਸ ਤੋਂ ਪਹਿਲਾਂ ਜਿੰਨੇ ਵੀ ਤੁਹਾਨੂੰ DMC ਮਿਲੇ ਆ 3rd ਸਮੈਸਟਰ ਤੱਕ, ਤਾਂ ਸਾਰੇ DMC ਰੋਲ ਨੰਬਰ ਜਿਹੜੇ ਆਪਣੇ ਨਾਲ ਲੈ ਕੇ ਜਾਓ। ਜਿੰਨੀਆਂ ਤੁਹਾਨੂੰ ਫੀਸ ਭਰੀ ਆ ਉੱਥੇ ਉਹ ਸਾਰੀ ਫੀਸ ਦੀਆਂ ਰਸੀਦਾਂ ਆਪਣੇ ਨਾਲ ਲੈ ਕੇ ਜਾਓ। ID ਕਾਰਡ ਜਿਹੜਾ ਹੈ ਤੁਹਾਡੇ ਕੋਲ ਹੈਗਾ ਕੋਈ, ਤਾਂ ID ਕਾਰਡ ਵੀ ਆਪਣਾ ਨਾਲ ਲੈ ਕੇ ਜਾਓ। ਤਾਂ ਇਸ ਤਰ੍ਹਾਂ ਆਪਣੀ ਜਿਹੜੀ ਫਾਈਲ ਹੈ ਉਹ ਚੰਗੀ ਤਰ੍ਹਾਂ ਤਿਆਰ ਕਰ ਲਓ, ਅਤੇ ਚੰਗੀ ਤਰ੍ਹਾਂ ਤਿਆਰ ਕਰਕੇ ਆਪਣੀ ਯੂਨੀਵਰਸਿਟੀ ਦੇ ਵਿੱਚ ਜਾਓ। ਯੂਨੀਵਰਸਿਟੀ ਦੇ ਵਿੱਚ ਅੱਗੇ ਤੁਸੀਂ ਰਜਿਸਟ੍ਰੇਸ਼ਨ ਬ੍ਰਾਂਚ ਦੇ ਵਿੱਚ ਜਾਣਾ ਹੈ, ਕਿਉਂਕਿ ਰਜਿਸਟ੍ਰੇਸ਼ਨ ਦੇ ਨਾਲ ਫੀਸ ਦੇ ਨਾਲ ਜਿਹੜੀ ਰਿਲੇਟਡ ਗੱਲ ਹੈ ਸਾਰੀ ਉੱਥੇ ਰਜਿਸਟ੍ਰੇਸ਼ਨ ਬ੍ਰਾਂਚ ਦੇ ਵਿੱਚ ਦੇਖੀ ਜਾਂਦੀ ਹੈ। ਉੱਥੇ ਜਾਓਗੇ, ਉੱਥੇ ਜਿਹੜੀ ਵੀ ਰਜਿਸਟ੍ਰੇਸ਼ਨ ਬ੍ਰਾਂਚ ਦੇ ਵਿੱਚ ਜਾ ਕੇ ਜਿਹੜੇ ਵੀ ਸਟਾਫ ਮੈਂਬਰ ਨਾਲ ਤੁਸੀਂ ਮਿਲੋਗੇ, ਤਾਂ ਉੱਥੇ ਜਾ ਕੇ ਉਹਨੂੰ ਆਪਣੇ ਡਾਕੂਮੈਂਟਸ ਦਿਖਾਓ। ਡਾਕੂਮੈਂਟਸ ਦਿਖਾ ਕੇ ਆਪਣੀ ਪ੍ਰੋਬਲਮ ਦੱਸੋ, ਆਪਣੀ ਕੁਐਰੀ ਦੱਸੋ, ਅਤੇ ਉਹਨਾਂ ਤੋਂ ਪੂਰਾ ਸੋਲਿਊਸ਼ਨ ਜਿਹੜਾ ਉੱਥੇ ਪੁੱਛੋ। ਜਿਹੜੀ ਤੁਸੀਂ ਆਪਣੇ ਡਾਕੂਮੈਂਟਸ ਦਿਖਾਓਗੇ ਅਤੇ ਆਪਣੀ ਕੁਐਰੀ ਉੱਥੇ ਦੱਸੋਗੇ, ਤਾਂ ਜਿਹੜਾ ਵੀ ਉੱਥੇ ਸਟਾਫ ਹੋਏਗਾ ਉਹ ਸਟਾਫ ਮੈਂਬਰ ਕੀ ਕਰਨਗੇ, ਤੁਹਾਡੀ ਜਿਹੜੀ ਇਹਦੇ ਵਿੱਚ ਕਰੈਕਸ਼ਨ ਹੈ ਉਹ ਔਨਲਾਈਨ ਹੀ ਉੱਥੇ ਕਰੈਕਸ਼ਨ ਜਿਹੜੀ ਆ ਹੁਣ ਕਰ ਦਿੱਤੀ ਜਾਂਦੀ ਹੈ। ਮਤਲਬ ਤੁਸੀਂ ਉੱਥੇ ਜਾ ਕੇ ਆਪਣੇ ਡਾਕੂਮੈਂਟਸ ਦਿਖਾਓਗੇ, ਵੈਰੀਫਿਕੇਸ਼ਨ ਹੋਏਗੀ, ਉੱਥੇ ਜਿਹੜੇ ਵੀ ਬ੍ਰਾਂਚ 'ਚ ਸਟਾਫ ਹੋਏਗਾ ਉਹ ਤੁਹਾਡੀ ਵੈਰੀਫਿਕੇਸ਼ਨ ਕਰੇਗਾ ਤੁਹਾਡੇ ਡਾਕੂਮੈਂਟਸ ਦੀ, ਅਤੇ ਉਸ ਅਕੋਰਡਿੰਗ ਤੁਹਾਡੀ ਜਿਹੜੀ ਅਪਡੇਟ ਹੈਗਾ ਤੁਹਾਡਾ ਡਾਟਾ ਨੂੰ ਔਨਲਾਈਨ ਕਰ ਦੇਗਾ, ਕਰੈਕਸ਼ਨ ਕਰ ਦੇਗਾ। ਤਾਂ ਔਨਲਾਈਨ ਹੀ ਤੁਹਾਡੀ ਜਿਹੜੀ ਇਹ RLR ਅਤੇ RLF ਜਾਂ RLL ਜਾਂ ਕੋਈ ਹੋਰ ਐਬਰੀਵੇਸ਼ਨ ਹੈ ਉਹ ਕਲੀਅਰ ਹੋ ਜਾਏਗੀ। ਅਦਰਵਾਈਜ਼ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਕਿਤੇ ਉਹ ਕਹਿੰਦੇ ਆ ਕਿ 1-2 ਦਿਨਾਂ ਦੇ ਵਿੱਚ ਇਹ ਅਪਡੇਟ ਹੋਏਗਾ ਤੁਹਾਡਾ ਰਿਜ਼ਲਟ ਜਿਹੜਾ ਹੈਗਾ, ਤਾਂ ਤੁਹਾਨੂੰ ਰਿਟਰਨ ਦੇ ਵਿੱਚ ਉੱਥੇ ਲਿਖ ਕੇ ਦੇ ਦੇਣਗੇ
ਜੇ ਅਗਰ ਉਹਨਾਂ ਨੇ ਕਿਹਾ ਕਿ ਜਿਹੜੀ ਕਲੀਅਰ ਹੈਗੀ ਉਹ ਹੁਣੇ ਨਹੀਂ ਹੋ ਰਹੀ 1-2 ਦਿਨਾਂ ਤੱਕ ਹੋਏਗੀ ਤਾਂ ਤੁਸੀਂ ਉੱਥੋਂ ਰਿਟਰਨ ਦੇ ਵਿੱਚ ਉਹਨਾਂ ਤੋਂ ਇਹ ਚੀਜ਼ ਲਿਖ ਕੇ ਲੈ ਕੇ ਆ ਸਕਦੇ ਹੋ। ਅਦਰਵਾਈਜ਼ ਆਨਲਾਈਨ ਜਿਹੜੀ ਇਹਦੀ ਕਲੀਅਰ ਹੋ ਜਾਏਗਾ। ਬਸ ਤੁਸੀਂ ਆਪਣੀ ਫਾਈਲ ਉੱਥੇ ਲੈ ਕੇ ਜਾਣੀ ਹੈ ਜਿਸ 'ਚ ਤੁਸੀਂ ਆਪਣਾ ਰੋਲ ਨੰਬਰ, ਆਪਣੀ ਸਾਰੀ DMC, ਆਪਣੀ ਸਾਰੀ ਫੀਸ ਦੀਆਂ ਰਸੀਦਾਂ ਜਿੰਨੀਆਂ ਤੁਸੀਂ ਭਰੀਆਂ ਨੇ, ਅਤੇ ਉੱਥੇ ਤੁਹਾਡਾ ਰਜਿਸਟ੍ਰੇਸ਼ਨ ਦੀ ਅਗਰ ਪ੍ਰੋਬਲਮ ਹੈ ਤਾਂ ਉਹ ਵੀ ਕਲੀਅਰ ਹੋਏਗੀ, ਅਗਰ ਫੀ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਕਲੀਅਰ ਹੋਏਗੀ। ਬਾਕੀ ਕਿਉਂਕਿ ਤੁਹਾਡੇ ਕਿਸੇ ਪਿਛਲੇ ਸਮੈਸਟਰ ਦੇ ਵਿੱਚ ਕੋਈ ਪ੍ਰੋਬਲਮ ਹੈ ਫੀਸ ਦੀ ਤਾਂ ਉਹ ਤੁਹਾਡਾ ਰਿਜ਼ਲਟ ਨਹੀਂ ਡਿਕਲੇਅਰ ਹੋਇਆ ਤਾਂ ਅਗਲੇ ਸਮੈਸਟਰ ਦਾ ਰਿਜ਼ਲਟ ਦੇ ਵਿੱਚ ਫਿਰ ਤੁਹਾਨੂੰ RLL ਲਿਖਿਆ ਆਏਗਾ। ਮੰਨ ਲਓ 3rd ਸਮੈਸਟਰ ਦਾ ਤੁਹਾਡਾ ਕੋਈ ਹੈਗਾ ਜਾਂ 2nd ਸਮੈਸਟਰ ਕੋਈ RLF ਲਿਖਿਆ ਹੋਇਆ ਜਾਂ RLR ਲਿਖਿਆ ਹੋਇਆ, ਮਤਲਬ ਰਜਿਸਟ੍ਰੇਸ਼ਨ ਜਾਂ ਫੀਸ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਡੈਫੀਨੇਟਲੀ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਹੋਲਡ ਕਰਕੇ ਰੱਖਿਆ ਗਿਆ ਹੋਏਗਾ। ਹੁਣ ਉਸ ਤੋਂ ਬਾਅਦ ਤੁਸੀਂ 2nd ਸਮੈਸਟਰ ਤੋਂ ਬਾਅਦ ਅਗਰ ਤੁਸੀਂ 4th ਸਮੈਸਟਰ ਦੇ ਪੇਪਰ ਦਿੰਦੇ ਹੋ ਤਾਂ 4th ਸਮੈਸਟਰ ਦਾ ਜਿਹੜਾ ਤੁਹਾਡਾ ਰਿਜ਼ਲਟ ਹੈ ਉਹ ਵੀ ਹੋਲਡ ਰੱਖਿਆ ਜਾਏਗਾ ਅਤੇ ਉੱਥੇ 3rd ਨੰਬਰ 'ਤੇ RLL ਲਿਖਿਆ ਆਏਗਾ। ਉਹ ਤੁਹਾਡੇ ਤੋਂ ਪਹਿਲਾਂ ਵਾਲੇ ਸਮੈਸਟਰ ਦੇ ਜਿਹੜੇ ਰਿਜ਼ਲਟ ਹੈਗੇ ਆ ਉਹਨਾਂ ਨੂੰ ਡਿਕਲੇਅਰ ਕਰਕੇ ਸਹੀ ਰਿਜ਼ਲਟ ਜਿਹੜਾ ਤੁਹਾਡਾ ਮੰਗਣਗੇ ਅਤੇ ਫਿਰ ਤੁਹਾਡਾ ਜਿਹੜਾ 4th ਸਮੈਸਟਰ ਦਾ ਰਿਜ਼ਲਟ ਹੈ ਉਹ ਕਲੀਅਰ ਹੋਏਗਾ। ਤਾਂ ਆਪਣੇ RLL ਦਾ ਮਤਲਬ ਇਹ ਹੁੰਦਾ ਕਿ ਲੋਅਰ ਜਿਹੜੇ ਸਮੈਸਟਰ ਐਗਜ਼ਾਮੀਨੇਸ਼ਨ ਆ ਉਹਨਾਂ ਦੇ ਰਿਜ਼ਲਟ ਡਿਕਲੇਰੇਸ਼ਨ 'ਚ ਅਗਰ ਕੋਈ ਪ੍ਰੋਬਲਮ ਹੋਵੇ ਤਾਂ ਇਹ ਵਾਲੇ ਰਿਜ਼ਲਟ ਦਾ ਜਿਹੜਾ ਹੈਗਾ ਉਹ ਰਿਜ਼ਲਟ ਰੋਕ ਲਿਆ ਜਾਂਦਾ। ਇਹਦਾ ਮਤਲਬ ਇਹ ਨਹੀਂ ਹੈ, ਇਹਨਾਂ ਤਿੰਨਾਂ ਦਾ ਜਿਹੜਾ ਵੀ ਮਤਲਬ ਲਿਖਿਆ ਹੋਇਆ ਇਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੀ ਰੀਪੇਅਰ ਆਈ ਹੈ ਪੇਪਰ ਦੇ ਵਿੱਚ, ਇਹ ਨਹੀਂ ਹੁੰਦਾ ਤੁਹਾਡੇ ਪੇਪਰ ਦੁਬਾਰਾ ਨਹੀਂ ਹੋਣਗੇ, ਤੁਹਾਡੇ ਰੀਪੇਅਰ ਨਹੀਂ ਹੈਗੀ, ਸਿਰਫ ਤੁਹਾਡੇ ਰਿਜ਼ਲਟ ਡਿਕਲੇਅਰ ਕਰਨ ਦੇ ਵਿੱਚ ਕੁਝ ਪ੍ਰੋਬਲਮ ਆ ਰਹੀ ਹੈ, ਤੁਹਾਡੀ ਰਜਿਸਟ੍ਰੇਸ਼ਨ 'ਚ ਫੀ ਅਕਾਊਂਟ 'ਚ ਪ੍ਰੋਬਲਮ ਹੈ, ਤੁਹਾਡੇ ਪਿਛਲੇ ਸਮੈਸਟਰ ਦੇ ਰਿਜ਼ਲਟ ਡਿਕਲੇਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਸੀਗੀ, ਰਿਜ਼ਲਟ ਨਹੀਂ ਡਿਕਲੇਅਰ ਹੋਇਆ ਵਿਆ, ਤਾਂ ਉਹ ਸਾਰੀ ਚੀਜ਼ਾਂ ਦੀ ਪ੍ਰੋਬਲਮ ਹੈ ਕਲੀਅਰ ਹੋ ਜਾਏਗੀ ਅਤੇ ਤੁਹਾਡਾ ਰਿਜ਼ਲਟ ਵੀ ਆ ਜਾਏਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਰੀਪੇਅਰ ਆ ਗਈ ਹੈ ਤੁਹਾਡੀ ਜਾਂ ਤੁਸੀਂ ਫੇਲ ਹੋ, ਇਹਨਾਂ ਤਿੰਨਾਂ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਹੈ। ਤੁਸੀਂ ਕਲੀਅਰ ਕਰੋਗੇ ਤਾਂ ਤੁਹਾਡਾ ਰਿਜ਼ਲਟ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਮਿਲ ਜਾਏਗਾ ਅਤੇ ਉਹ ਤੁਹਾਡਾ ਰਿਜ਼ਲਟ ਹੋਏਗਾ। ਇਸਦਾ ਮਤਲਬ ਇਹ ਨਹੀਂ ਹੈ ਤੁਹਾਨੂੰ ਪੇਪਰ ਜਿਹੜੇ ਆ ਉਹ ਦੁਬਾਰਾ ਦੇਣੇ ਪੈਣਗੇ। ਤਾਂ ਇਹ ਗੱਲ ਛੱਡ ਦਿਓ ਕਿ ਤੁਹਾਡੇ ਪੇਪਰ ਦੁਬਾਰਾ ਨਹੀਂ ਹੋਣਗੇ, ਕਿਉਂਕਿ ਮੈਨੂੰ ਬੱਚਿਆਂ ਦੇ ਕਮੈਂਟਸ ਆ ਰਹੇ ਸੀ ਉਹ ਆਪਣੇ ਰੋਲ ਨੰਬਰ ਡਾਊਨਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਲੇਕਿਨ ਰੋਲ ਨੰਬਰ ਡਾਊਨਲੋਡ ਨਹੀਂ ਹੋਏਗਾ ਕਿਉਂਕਿ ਤੁਹਾਡਾ ਪੇਪਰ ਹੋਏਗਾ ਹੀ ਨਹੀਂ। ਹੁਣ ਰਹੀ ਗੱਲ ਪੰਜਾਬ ਯੂਨੀਵਰਸਿਟੀ ਦੀ, ਜਿਹੜੇ ਮੈਨੂੰ ਬਹੁਤ ਸਾਰੇ ਕਮੈਂਟਸ ਆ ਰਹੇ ਸੀ ਉਹ ਬੱਚਾ ਪੰਜਾਬ ਯੂਨੀਵਰਸਿਟੀ ਤੋਂ ਸੀ ਔਰ ਉਹ ਬਹੁਤ ਜਿਹੜਾ ਹੈਗਾ ਟੈਨਸ਼ਨ ਦੇ ਵਿੱਚ ਸੀ ਕਿ ਕਿਵੇਂ ਉਹ ਆਪਣੇ ਜਿਹੜੇ ਪੇਪਰ ਰੀਪੇਅਰ ਜਿਹੜੀ ਹੈਗੀ ਉਹ ਕਲੀਅਰ ਕਰੇ। ਤਾਂ ਆਈ ਹੋਪ ਤੁਹਾਨੂੰ ਪਹਿਲਾਂ ਤਾਂ ਇਹ ਕਲੀਅਰ ਹੋ ਗਿਆ ਹੋਗਾ ਕਿ ਜਿਹੜੇ ਲੱਗੇ ਹੁੰਦੇ ਆ RLR ਰਿਜ਼ਲਟ ਦੇ ਵਿੱਚ RLF ਇਹ ਕਿਵੇਂ ਕਲੀਅਰ ਕਰਨੀ ਆ, ਸਟੈਪਸ ਕੀ ਨੇ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ PU ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਟਾਈਮ ਜੋ ਪੇਪਰ ਚੱਲ ਰਹੇ ਹੈ PU ਦੇ ਵਿੱਚ ਉਹ ਚੱਲ ਰਹੇ ਹੈਗੇ ਉਹਨਾਂ ਸਟੂਡੈਂਟਸ ਦੇ ਜਿਨ੍ਹਾਂ ਦੀ ਰੀਪੇਅਰ ਆਈ ਹੋਈ ਹੈ। ਰੀਪੇਅਰ ਕਿਹੜੇ? ਦੇਖੋ ਇੰਟਰਮੀਡੀਏਟ ਜਿਹੜੇ ਹੈਗੇ ਨੇ, ਇੰਟਰਮੀਡੀਏਟ ਜਿਹੜੇ ਕਲਾਸਿਸ ਦੇ ਸੀਗੇ ਉਹਨਾਂ ਬੱਚਿਆਂ ਨੂੰ ਪ੍ਰਮੋਟ ਕਰ ਦਿੱਤਾ ਗਿਆ ਸੀ ਮਈ ਦੇ ਵਿੱਚ, ਉਹਨਾਂ ਦੇ ਪੇਪਰ ਨਹੀਂ ਹੋਏ ਸੀਗੇ। ਹੁਣ ਉਸ ਟਾਈਮ ਚਾਹੇ ਉਹ ਰੈਗੂਲਰ ਦੇ ਸਟੂਡੈਂਟ ਸੀ ਉਹਨਾਂ ਨੂੰ ਪ੍ਰਮੋਟ ਕਰ ਦਿੱਤਾ ਗਿਆ, ਉਸ ਟਾਈਮ ਕਿਸੇ ਨੇ ਰੀਪੇਅਰ ਦਾ ਪੇਪਰ ਦੇਣਾ ਸੀ ਉਹਨਾਂ ਨੂੰ ਵੀ ਪ੍ਰਮੋਟ ਕਰ ਦਿੱਤਾ ਗਿਆ ਐਵਰੇਜ ਮਾਰਕਸ ਦੇ ਕੇ। ਲੇਕਿਨ ਕਈ ਬੱਚੇ ਇੱਦਾਂ ਹੁੰਦੇ ਆ ਕਿ ਜਿਨ੍ਹਾਂ ਨੂੰ ਐਵਰੇਜ ਮਾਰਕਸ ਦੇਣ ਤੋਂ ਬਾਅਦ ਵੀ ਉਹਨਾਂ ਦੇ ਜਿਹੜੇ ਰਿਜ਼ਲਟ ਹੈ ਉਹ ਡਿਕਲੇਅਰ ਨਹੀਂ ਹੋ ਪਾਇਆ, ਮਤਲਬ ਉਹ ਪਾਸ ਨਹੀਂ ਹੋਏ, ਤਾਂ ਉਹਨਾਂ ਦਾ ਰਿਜ਼ਲਟ ਐਵਰੇਜ ਮਾਰਕਸ ਦੇਣ ਤੋਂ ਬਾਅਦ ਵੀ ਜਿਹੜਾ ਰਿਜ਼ਲਟ ਹੈ ਉਹ ਰੀਪੇਅਰ ਸ਼ੋ ਕਰ ਰਿਹਾ। ਤਾਂ ਰੀਪੇਅਰ ਸ਼ੋ ਕਰਨ ਤੋਂ ਬਾਅਦ ਹੁਣ ਉਹਨਾਂ ਬੱਚਿਆਂ ਦੇ ਪੇਪਰ ਜਿਹੜੇ ਆ ਉਹ ਦੁਬਾਰਾ ਹੋ ਰਹੇ ਆ, ਉਹ ਰੀਪੇਅਰ ਵਾਲੇ ਬੱਚਿਆਂ ਦੇ ਪੇਪਰ ਹੋ ਰਹੇ ਆ। ਇਹ ਨਹੀਂ ਕਿ ਤੁਸੀਂ ਰੀਪੇਅਰ ਦੇਣੀ ਸੀ ਪਰ ਤੁਸੀਂ ਪ੍ਰਮੋਟ ਹੋ ਗਏ ਹੋ, ਤੁਹਾਡੇ ਪੇਪਰ ਦੇ ਵਿੱਚ ਤੁਹਾਡੇ ਰਿਜ਼ਲਟ ਦੇ ਵਿੱਚ ਐਬਰੀਵੇਸ਼ਨਸ ਲੱਗ ਕੇ ਆ ਗਈਆਂ ਤਾਂ ਇਹਦਾ ਮਤਲਬ ਇਹ ਕਿ ਤੁਹਾਡੇ ਪੇਪਰ ਦੁਬਾਰਾ ਹੋਣਗੇ, ਨਹੀਂ। ਸਿਰਫ ਤੁਹਾਡੇ ਰਿਜ਼ਲਟ ਡਿਕਲੇਰੇਸ਼ਨ 'ਚ ਕੋਈ ਪ੍ਰੋਬਲਮ ਹੈਗੀ ਆ, ਚਾਹੇ ਉਹ ਰਜਿਸਟ੍ਰੇਸ਼ਨ ਕਰਕੇ ਆ ਚਾਹੇ ਫੀਸ ਕਰਕੇ ਆ ਜਾਂ ਲੋਅਰ ਲੈਵਲ ਦੇ ਕਿਸੇ ਐਗਜ਼ਾਮੀਨੇਸ਼ਨ ਦਾ ਰਿਜ਼ਲਟ ਡਿਕਲੇਅਰ ਹੋਣ ਕਰਕੇ ਆ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੀ ਰੀਪੇਅਰ ਹੈ ਜਾਂ ਤੁਹਾਡੇ ਪੇਪਰ ਦੁਬਾਰਾ ਹੋਣਗੇ। ਉਹ ਸਿਰਫ ਉਹਨਾਂ ਦੇ ਹੋਣਗੇ ਜਿਨ੍ਹਾਂ ਦੀ ਰੀਪੇਅਰ ਲਿਖੀ ਆਏਗੀ ਰਿਜ਼ਲਟ ਦੇ ਵਿੱਚ ਕਿ ਤੁਹਾਡੇ ਐਵਰੇਜ ਮਾਰਕਸ ਦੇਣ ਤੋਂ ਬਾਅਦ ਵੀ ਤੁਹਾਡੇ ਜਿਹੜੇ ਨੰਬਰ ਨੇ ਉਹ ਘੱਟ ਨੇ ਅਤੇ ਤੁਹਾਡੀ ਰੀਪੇਅਰ ਹੈ ਅਤੇ ਉਹ ਬੱਚੇ ਜਿਹੜੇ ਆ ਉਹਨਾਂ ਦੇ ਪੇਪਰ ਹੋ ਰਹੇ ਨੇਗੇ। ਤਾਂ ਆਈ ਹੋਪ ਤੁਹਾਨੂੰ ਜਿਹੜੇ ਤੁਹਾਡੇ ਡਾਊਟਸ ਹੈ ਕਲੀਅਰ ਹੋ ਗਏ ਹੋਣਗੇ ਕਿ ਅਗਰ ਤੁਹਾਡੀ ਰਜਿਸਟ੍ਰੇਸ਼ਨ ਜਾਂ ਫੀ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਲੋਅਰ ਲੈਵਲ ਦਾ ਰਿਜ਼ਲਟ ਡਿਕਲੇਅਰ ਕਰਨ 'ਚ ਕੋਈ ਪ੍ਰੋਬਲਮ ਆਈ ਹੋਈ ਹੈ ਤਾਂ ਆਪਣੀ ਫਾਈਲ ਲੈ ਕੇ ਜਾਓ, ਆਪਣੇ ਡਾਕੂਮੈਂਟਸ ਲੈ ਕੇ ਜਾਓ ਅਤੇ ਉੱਥੇ ਯੂਨੀਵਰਸਿਟੀ ਪਹੁੰਚੋ, ਯੂਨੀਵਰਸਿਟੀ ਰਜਿਸਟ੍ਰੇਸ਼ਨ ਬ੍ਰਾਂਚ ਦੇ ਵਿੱਚ ਜਾ ਕੇ ਆਪਣੀ ਸਾਰੀ ਪ੍ਰੋਬਲਮ ਦੱਸੋ ਅਤੇ ਆਪਣੀ ਜਿਹੜੀ ਕੁਐਰੀ ਹੈਗੀ ਆ ਉਹ ਕਲੀਅਰ ਕਰਕੇ ਆਪਣੇ ਰਿਜ਼ਲਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਸੀਂ ਕਲੀਅਰ ਕਰਵਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਹੈਲਪਫੁਲ ਲੱਗੀ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਇਸ ਨਾਲ ਤੁਹਾਨੂੰ ਆਉਣ ਵਾਲੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਥੈਂਕ ਯੂ।